ਬੰਦੇ ਅੰਦਰ ਨਹੀਂ ਕਰਦੇ ਮਹਾਰਾਜ ਜੀ ਨੂੰ ਸਾਹਿਬ ਜਦ ਉਨਕਾ ਵੀ ਗੈਰ ਬੋਟੀ ਗੈਰ ਪੜੇਗੀ ਮਾਰੇ ਬੱਚੇ ਇਤਨਾ ਮਾਰਾ ਕੋਈ ਇਨਸਾਫ ਨਹੀਂ ਕਿੰਨੇ ਹੋ ਗਏ ਸਾਡੇ ਪੁੱਛੇ ਹੁੰਦੇ ਪਰਸੋਂ ਵੀ ਪੜਾ ਲਓ ਸਭ ਆਪਣੇ ਅੰਦਰ ਵੜ ਰਹੇ ਆ ਰੋ ਰੋ ਕਾ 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 ਬੁਰਾ ਹਾਲ ਹੋ ਗਿਆ ਕਿਸੇ ਨੇ ਮਾਰੀ ਸੁਣਾਈ ਨਹੀਂ ਕਰੀ ਮੇਰਾ ਭਾਈ ਅੱਜੂ ਆ ਨਾ ਚੱਲ ਸਕਦਾ ਨਾ ਫਿਰ ਸਕਦਾ ਕੋਈ ਕੰਗ ਤੇ ਮਾਰਿਆ ਵਾ ਕੱਚੀ ਇਨਸਾਫ ਕੱਪੜਾ ਲੀੜਾ ਉਸ ਨੂੰ ਮੇਰੀ ਭਾਬੀ ਪਾਵਾ ਦੀ ਤਾਂ ਹੋਲੀ ਵਾਲੇ ਦਿਨ ਰਾਜਪੁਰਾ ਦੇ ਥਾਣੇ ਅੰਦਰ ਹੰਗਾਮਾ ਵੇਖਣ ਨੂੰ ਮਿਲਿਆ ਏ ਇੱਕ ਲਾਸ਼ ਨੂੰ SHO ਦੇ ਕਮਰੇ ਦੇ ਨੇੜੇ ਰੱਖ ਪ੍ਰਦਰਸ਼ਨ ਕੀਤਾ ਗਿਆ ਏ ਤਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਰਾਜਪੁਰਾ ਦੇ ਕਸਬਾ ਬਨੂੜ ਦੀਆਂ ਜਿੱਥੇ ਥਾਣੇ ਦੇ ਅੰਦਰ ਲਾਸ਼ ਰੱਖ ਦਿੱਤੀ ਹੈ ਲੋਕਾਂ ਨੇ ਤਾਂ ਦਰਅਸਲ ਦੱਸ ਦਈਏ ਕਿ 23 ਮਾਰਚ ਰਾਤ ਨੂੰ ਚੌਂਕ ਦੇ ਵਿੱਚ ਕਾਰ ਖੜੀ ਕਰਨ ਨੂੰ ਲੈ ਕੇ ਦੋ ਪਰਿਵਾਰਾਂ ਦੇ ਵਿੱਚ ਝਗੜਾ ਹੋਇਆ ਸੀ ਇਹ ਝਗੜਾ ਇੰਨਾ ਵੱਧ ਗਿਆ ਕਿ ਇੱਕ ਔਰਤ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਉਸੇ ਮੌਕੇ ਉਸ ਔਰਤ ਦੀ ਜਾਨ ਚਲੀ ਗਈ ਤਾਂ ਥਾਣਾ ਬਨੂੜ ਦੇ ਵਿੱਚ ਇਹ ਮਾਮਲਾ ਦਰਜ ਕਰਾਇਆ ਗਿਆ ਸੀ ਹੁਣ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਹੈ ਹਾਲਾਂਕਿ ਮਾਮਲਾ ਤਾਂ ਦਰਜ ਕਰ ਲਿਆ ਗਿਆ ਏ ਪਰ ਪੀੜਤਾਂ ਦਾ ਇਹ ਕਹਿਣਾ ਹੈ ਕਿ ਬਾਏ ਨੇਮ ਉਹਨਾਂ ਦੇ ਵੱਲੋਂ ਪਰਚੇ ਕਰਾਏ ਗਏ ਨੇ ਅਤੇ ਗ੍ਰਿਫਤਾਰੀ ਵੀ ਜਲਦ ਹੋਣੀ ਚਾਹੀਦੀ ਹੈ ਗ੍ਰਿਫਤਾਰੀ ਹੋਣ ਦੇ ਵਿੱਚ ਇੰਨਾ ਸਮਾਂ ਕਿਉਂ ਲੱਗ ਰਿਹਾ ਹੈ ਬਸ ਇਸੇ ਗੱਲ ਨੂੰ ਲੈ ਕੇ ਜਿਹੜੇ ਲੋਕ ਸਨ ਉਹ ਭੜਕ ਗਏ ਉਹਨਾਂ ਨੇ ਲਾਸ਼ ਲਿਆ ਕੇ ਥਾਣੇ ਦੇ ਅੰਦਰ ਰੱਖ ਦਿੱਤੀ ਅਤੇ ਬਾਅਦ ਦੇ ਵਿੱਚ ਤੁਸੀਂ ਆਪ ਹੀ ਤਸਵੀਰਾਂ ਦੇਖ ਲਓ ਕਿ ਮੌਕੇ ਦਾ ਮਾਹੌਲ ਕੀ ਬਣਿਆ ਬਨੂੜ ਝਗੜਾ ਹੋਇਆ ਪਾਰਕਿੰਗ ਵਿੱਚ ਇੱਕ ਲੇਡੀਜ਼ ਦੀ ਮੌਤ ਹੋ ਗਈ ਅਤੇ ਪਰਿਵਾਰਕ ਮੈਂਬਰ ਤੀਸਰਾ ਦਿਨ ਹੋ ਗਿਆ ਅਤੇ ਇਨਸਾਫ ਦੀ ਮੰਗ ਕਰਦੇ ਹੋਏ ਅਸੀਂ ਵੀ ਉਹਨਾਂ ਦੇ ਹੱਕ ਦੇ ਵਿੱਚ ਆਏ ਹਾਂ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਜਿਹੜੀਆਂ ਬਣਦੀਆਂ ਧਾਰਾਵਾਂ ਦੀ ਉਹ ਧਾਰਾਵਾਂ ਪੁਲਿਸ ਵੱਲੋਂ ਨਹੀਂ ਲਾਈ ਗਈਆਂ ਕਿਤੇ ਨਾ ਕਿਤੇ ਕੁਤਾਹੀ ਕਰੀ ਗਈ ਆ ਅਤੇ ਨਾ ਹੀ ਕੋਈ ਦੋਸ਼ੀ ਫੜਿਆ ਗਏ ਆ ਅੱਜ ਜਦ ਅਸੀਂ ਇੱਥੇ ਠਾੜੇ 'ਚ ਆ ਗਏ ਉਸ ਤੋਂ ਬਾਅਦ ਇੱਕ ਦੋਸ਼ੀ ਫੜਿਆ ਇਹਨਾਂ ਨੇ ਅਤੇ ਹੁਣ ਪ੍ਰਸ਼ਾਸਨ ਹਰਕਤ ਕੇ ਵਿੱਚ ਆਇਆ ਆ ਕੀ ਨਾਂ ਸੀ ਜਿਹੜੀ ਲੇਡੀਜ਼ ਡੈਥ ਹੋਈ ਆ ਸਰ ਲੇਡੀਜ਼ ਦਾ ਨਾਮ ਕਮਲਜੀਤ ਕੌਰ ਜੀ ਨੰਬਰ 13 ਜੀ ਕਿੰਨੀ ਉਮਰ ਆ ਉਹਨਾਂ ਦੀ ਉਮਰ ਤਕਰੀਬਨ 50 ਸਾਲ ਦੀ ਨੇੜੇ ਕਾਰਨ ਕੀ ਬਣਿਆ ਲੜਾਈ ਦਾ ਕਾਰਨ ਗੱਡੀ ਕੀ ਪਾਰਕਿੰਗ ਖੜਾਣੇ ਗੱਡੀ ਖੜਾਣੇ ਕੇ ਲੈ ਕੇ ਗਲੀ ਕੇ ਵਿੱਚ ਉਸ ਪਿੱਛੇ ਝਗੜਾ ਹੋ ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਆ ਪੁਲਿਸ ਨੇ ਜੀ 304 ਕਾ ਪਰਚਾ ਦਰਜ ਕਰਿਆ ਆ ਹਾਂ ਤੁਸੀਂ ਜਦ ਕੇ ਪਰਚਾ 302 ਕਾ ਬਣਦਾ ਤਾ ਕਿੰਨੇ ਬੰਦਿਆਂ ਦਾ ਬਾਈ ਨੇਮ ਕੀਤੇ ਬਿਆਨ ਕੀਤੇ ਆ ਤਕਰੀਬਨ 5-6 ਬੰਦਿਆਂ ਦੇ ਬਾਈ ਨੇਮ ਹੈ ਇੱਕ ਦੋ ਅਣਪਛਾਤਾ ਵੀ ਹੈ ਵਿੱਚ ਪੁਲਿਸ ਨੇ ਕੀ ਕਾਰਵਾਈ ਕਰੀ ਹੁਣ ਫਿਰ ਹਲੇ ਉੱਕੇ ਸੰਬੰਧ ਮੈਂ ਕੋਈ ਕਾਰਵਾਈ ਨਹੀਂ ਜਦੋਂ ਸਾਡਾ ਧਰਨਾ ਸ਼ੁਰੂ ਹੋ ਗਿਆ ਅਸੀਂ ਥਾਣੇ ਮੂਹਰੇ ਆ ਕੇ ਉਸ ਤੋਂ ਬਾਅਦ ਇਹਨੇ ਇੱਕ ਬੰਦੇ ਦੀ ਰੈਸਟ ਪਾਈ ਹੈ ਕਿਸੇ ਦੀ ਉਹ ਵੀ ਕਲੀਅਰ ਨਹੀਂ ਹਲੇ ਪਾਈ ਹੈ ਜਾਂ ਨਹੀਂ ਪਾਈ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਦੇ ਹਾਂ ਜੋ ਪਰਿਵਾਰਕ ਮੈਂਬਰ ਅਸੀਂ ਮੰਗ ਕਰਦੇ ਜੋ ਬਣਦੀਆਂ ਧਾਰਾਵਾਂ ਹੈ ਕਤਲ ਦੀਆਂ ਉਹ ਧਾਰਾਵਾਂ ਲਾਈ ਜਾਵਾਂ ਕਿਸ ਹਿਸਾਬ ਦੇ ਪਰਚਾ ਦਰਜ ਹੋਇਆ ਅਤੇ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਵੇ ਤਾਂ ਜੋ ਇਨਸਾਫ ਮਿਲ ਸਕੇ ਅਸੀਂ ਇਨਸਾਫ ਦੀ ਮੰਗ ਕਰਦੇ ਕੀ ਨਾਂ ਸਰ ਤੁਹਾਡਾ ਕਿਹੜੀ ਜਥੇਬੰਦੀ ਤੁਹਾਡੀ ਮੇਰਾ ਨਾਂ ਜਗਜੀਤ ਸਿੰਘ ਭਾਰਤੀ ਕਿਸਾਨ ਯੂਨੀਅਨ ਤੋਂ ਟਕਾਉਂਦਾ ਜ਼ਿਲ੍ਹਾ ਪ੍ਰਧਾਨ ਮਾਲੀ ਇੱਕ ਘਟਨਾ ਸਰ ਵਾਪਰੀ ਇਹਨਾਂ ਨੇ ਮੇਰੇ ਘਰ ਦੇ ਉੱਤੇ ਅੰਦਰ ਵੜ ਕੇ ਹਮਲਾ ਕਰਿਆ ਮੇਰੇ ਘਰ ਵਾਲੀ ਦਾ ਕਤਲ ਕਰਤਾ ਜਿਹਨਾਂ ਨੇ ਮਾਰ ਦਿੱਤੀ ਉਹ ਇਹ ਕਤਲ ਇੱਕ ਨੋਰਮਲ ਝਗੜਾ ਜਿਹਾ ਹੋਇਆ ਸੀ ਜਦ ਕਿ ਇਹਨਾਂ ਨੇ ਬੰਦੇ ਇਕੱਠੇ ਕਰਕੇ ਮੇਰੇ ਘਰ 'ਤੇ ਹਮਲਾ ਕਰਕੇ ਇਹਨਾਂ ਦੀ ਮੇਰੇ ਬੇਟੇ ਦੀ ਮਾਰ ਕਟਾਈ ਬਹੁਤ ਕਰੀ ਚਲੋ ਬੇਟੇ ਨੂੰ ਮੇਰੇ ਨੂੰ ਛਡਾਉਂਦਾ ਕਿ ਮੇਰਾ ਬੇਟਾ ਨਾ ਮਰ ਜਾਵੇ ਮੇਰੇ ਘਰ ਆਊਟਰੀ ਕਰਾਲੀ ਉਹਦੇ ਉੱਪਰ ਪੈ ਗਈ ਇਹਨਾਂ ਨੇ ਉਹਦੇ ਵੀ ਲੱਤਾਂ ਮਾਰੀਆਂ ਜੀ ਮਾਰੀਆਂ ਜੀ ਉਹ ਤੋਂ ਫਿਰ ਇਹਨਾਂ ਨੇ ਟੁੱਟਿਆ ਪਹੁੰਚ ਜੀ
ਇੱਕ ਭਤੀਜਾ ਮੇਰਾ ਜੀ ਜਿਹੜਾ ਉਹ ਬੱਤੀ 'ਚ ਪਿਆ ਜੀ ਦਾਖਲ। ਤੁਹਾਡੇ ਤੁਹਾਡੇ ਵੀ ਜਿਹੜੇ ਹੈਗੇ ਤੁਹਾਡੇ ਵੀ ਇੱਕ ਬਾਂਹ ਕੰਮ ਨਹੀਂ ਕਰਦੀ ਹੈਗੀ? ਮੇਰਾ ਸਰ ਇੱਕ ਪਾਸਾ ਕੰਮ ਨਹੀਂ ਕਰਦਾ, ਮੈਂ ਆਰਮੀ ਦੇ ਵਿੱਚੋਂ ਇਸੇ ਕਰਕੇ ਰਿਟਾਇਰਮੈਂਟ ਲਈ ਆ। ਮੇਰੀ ਇਕਲੌਤੀ ਇੱਕ ਬਾਂਹ ਇਹ ਸੱਜੀ ਬਿਲਕੁਲ ਕੰਮ ਨਹੀਂ ਕਰਦੀ। ਮੈਂ ਹੁਣ ਸਰਕਾਰ ਤੋਂ ਕੀ ਚਾਹੁੰਦੇ ਹੋ ਤੁਸੀਂ? ਮੈਂ ਗੌਰਮੈਂਟ ਤੋਂ ਇਹੀ ਅਪੀਲ ਕਰਦਾ ਜੀ, ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੇ ਘਰ ਵਾਲੀ ਇਹਨਾਂ ਨੇ ਅੰਦਰ ਵੜ ਕੇ ਕੁੱਟੀ ਮਾਰੀ ਇਹਨਾਂ ਨੇ ਜੀ, ਮੁੰਡੇ ਮੇਰੇ ਦਾ ਸਿਰ ਭੰਨਤਾ ਜਿਹਨੂੰ ਮਾਰ ਮਾਰ। ਹੁਣ ਮੈਨੂੰ ਇਹ ਖਤਰਾ ਜੀ ਇਹਨਾਂ ਤੋਂ, ਜਿਹੜੇ ਮੇਰੇ ਘਰ 'ਤੇ ਆ ਕੇ ਹਮਲਾ ਕਰ ਸਕਦੇ ਆ ਇਹ। ਮੇਰੇ ਬੇਟੇ ਨੇ ਬਾਹਰ ਕੰਮ 'ਤੇ ਵੀ ਜਾਣਾ ਜੀ, ਕੰਮ 'ਤੇ ਵੀ ਜਾਣਾ, ਇਹਨਾਂ ਨੂੰ ਮੈਨੂੰ ਖਤਰਾ ਜੀ ਤੋਂ ਮੇਰੇ ਅੰਦਰ ਵੜ ਕੇ ਮਾਰ ਸਕਦੇ ਜੀ। ਇਹ ਤਾਂ ਕੰਮ 'ਤੇ ਬਾਹਰ 'ਤੇ ਬਾਹਰ ਵੀ ਮਾਰ ਸਕਦੇ ਆ ਜੀ। ਮੈਂ ਇਹ ਅਪੀਲ ਕਰਦਾ ਜੀ, ਮੇਰੇ ਮੈਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਮੇਰੇ ਬੇਟੇ ਨੂੰ। ਹੁਣ ਪੁਲਿਸ ਨੇ ਕਿੰਨੇ ਬੰਦੇ ਫੜਲੇ ਸਰ? ਹੁਣ ਅਜੇ ਤੱਕ ਕੋਈ ਨਹੀਂ ਅਰੈਸਟ ਕਰਿਆ ਜੀ, ਨਾ 3-4 ਦਿਨ ਹੋ ਗਏ ਆਪਣਾ 23 ਤਰੀਕ ਨੂੰ। ਪਰਚਾ ਵੀ ਦਰਜ ਨਹੀਂ ਜੀ ਇਹਨਾਂ ਨੇ ਚੱਜ ਨਾ ਕਰਿਆ। ਹਾਂ ਫਾਰਮੈਲਿਟੀ ਪੂਰੀ ਕਰੀ ਆ ਜੀ ਇਹਨਾਂ ਨੇ। ਇਹ ਝਗੜਾ ਹੋਇਆ ਜੀ ਜੋ ਚੌਂਕ ਆ ਉਸਕੇ ਵਿੱਚ ਮੈਂ ਗੱਡੀ ਖੜਾ ਦੀ, ਗੱਡੀ ਖੜਾਣੇ ਕਰਕਾ ਮੈਂ ਬੋਲਣ ਲੱਗੇ, ਹਮਨੇ ਕਿਹਾ ਕੋਈ ਬਾਤ ਨਹੀਂ ਗੱਡੀ ਪਾਸਾ ਕਰ ਲੈਂਗੇ। ਇਤਨੀ ਦੇਰ ਕੇ ਵਿੱਚ ਮੈਂ ਉਹ ਗਾਲਾਂ ਲੱਗੇ ਦੇਣ, ਇਹਨਾਂ ਨੇ ਵੀ ਦਈਆ ਜੀ, ਉਹਨਾਂ ਨੇ ਦਈਆਂ ਨੇ ਅੰਦਰ ਵਾੜ ਲਈਆਂ, ਮੈਂ ਆਪਣੇ ਬੰਦੇ ਜਿੰਦਾ ਲਾ ਦਿਆ ਵੀ ਕੋਈ ਬਾਤ ਨਹੀਂ ਭਾਈ। ਆ ਕਾ ਉਹਨੇ ਫੋਨ ਕਰਿਆ ਜੋ ਅੰਦਰ ਆ ਜਾ ਖਾਸਫਰੀਆ, ਖਾਸਫਰੀਆ ਨੇ ਫੋਨ ਕਰਕੇ ਸਾਰੇ ਬੰਦੇ ਬੁਲਾ ਲਏ ਅੰਦਰ ਵੜਕਾ ਜੀ, ਤਖਤੇ ਤੋੜ ਕੇ ਬੰਦਿਆਂ ਨੂੰ ਅੰਦਰ ਮਾਰਿਆ ਮਾਰੇ। ਮੇਰੀ ਭਰਜਾਈ ਉਸੀ ਟਾਈਮ ਤੁਰਤ ਮਰ ਗਈ, ਕਿਸੇ ਨੇ ਨਹੀਂ ਕਿਹਾ ਵੀ ਚੱਲ ਲੜਾਈ ਛੋੜ। ਕਿੰਨੀ ਉਮਰ ਸੀ ਉਹਨਾਂ ਦੀ ਜੀ? ਉਸਕੀ ਉਮਰ ਹੈ ਜੀ ਵੀ ਬੜਾ ਛੋਟਾ, 45 ਸਾਲ ਦੀ ਉਮਰ ਹੈ। ਨਾਂ ਕੀ ਸੀਗਾ ਉਹਨਾਂ ਦਾ? ਕੀ ਨਾਂ ਸੀਗਾ ਉਹਨਾਂ ਦਾ? ਉਸਕਾ ਕਮਲਜੀਤ ਕੌਰ। ਹੁਣ ਕੀ ਚਾਹੁੰਦੇ ਤੁਸੀਂ? ਹਮ ਚਾਹੁੰਦੇ ਆ ਜੀ ਉਹਨਾਂ ਵੀ ਬੰਦਾ ਮਾਰ ਕੇ ਗੈਲ ਪਾ ਦਿਓ, ਮਾਨੂੰ ਜਦ ਇਨਸਾਫ ਆ ਯਾ ਜਿੱਤਨੇ ਬੰਦੇ ਆ ਸਾਰੇ ਅੰਦਰ ਕਰੋ। ਮਾਨੂੰ ਕਿਸੇ ਨੇ ਪੁੱਛਿਆ ਵੀ ਨਹੀਂ, ਜਿੰਨਾ ਮਾਰੀ ਮਰਜੀ ਉਹਨਾਂ ਵੀ ਗੈਲ ਪਾ ਦਿਓ, ਹਮਾਰਾ ਪੂਰਾ ਇਨਸਾਫ ਆ। ਹਮ ਉਹਨਾਂ ਨੂੰ ਅੰਦਰ ਨਹੀਂ ਕਰਦੇ ਯਾ ਹਮ ਅੰਦਰ ਕਰਾਏਗੇ। ਪੱਪੀ ਪ੍ਰਧਾਨ ਬਾ ਪੈਸੇ ਦੇ, ਉਸਨੇ ਅੰਦਰ ਕਾਉਂਟਰ ਤੇ ਪੈਸਾ ਭਰ ਦਿਆ, ਮਰਪਾ ਪੈਸਾ ਨਹੀਂ ਹੈ। ਮਾਮ ਗਰੀਬ ਬੰਦਾ, ਮੇਰਾ ਭਾਈ ਬਹੁਤ ਗਰੀਬ ਆ। ਇਹਨਾਂ ਨੇ ਪਰਸੋਂ ਜੀ ਮੇਰੇ ਜਵਾਈ ਦੇ ਘਰ ਤੇ ਹਮਲਾ ਕੀਤਾ ਜੀ, ਬਹੁਤ ਬੰਦੇ ਬੁਲਾਏ ਹੋਏ ਸੀਗੇ, ਇਹਨਾਂ ਨੇ ਮੇਰੇ ਜਵਾਈ ਨੂੰ ਕੁਛ ਪਤਾ ਨਹੀਂ ਤਾ ਜੀ ਇਸ ਬਾਰੇ ਕਿ ਸਾਡੇ ਬੰਦੇ, ਇਹਨਾਂ ਨੇ ਬੰਦੇ ਬੁਲਾਏ ਹੋਏ ਆ ਜੀ। ਇਹ ਮੇਰਾ ਜਵਾਈ ਅੰਦਰ ਰੋਟੀ ਖਾ ਲਈ ਜੀ, ਇਹਨਾਂ ਨੇ 7:30 ਮੇਰੀ ਜਿੰਦਾ, ਇਹਨਾਂ ਨੇ ਜਦ ਉਹ ਗਾਲਾਂ ਗੁਲਾਂ ਕਰਦੇ ਸੀਗੇ ਇਹਨਾਂ ਨੇ ਜਿੰਦਾ ਕੁੰਡਾ ਮੇਰੀ ਕੁੜਮਣੀ ਨੇ ਜਿੰਦਾ ਲਾਤਾ ਜੀ, ਮੇਰਾ ਵੀ ਬੱਚਾ ਬਾਹਰ ਨਾ ਜਾਵੇ, ਇਕੱਲਾ ਇਕੱਲਾ ਬੱਚਾ ਜੀ। ਇਹਨਾਂ ਨੇ ਉਹਨਾਂ ਨੇ ਜਿੰਦਾ ਮੇਰੀ ਕੁੜਮਣੀ ਨੇ ਜਿੰਦਾ ਖੋਲਤਾ ਜੀ, ਜਾਂ ਗਾਲਾਂ ਕੱਢਦੇ ਸੀਗੇ ਵੀ ਕਿਆ ਗੱਲ ਹੋ ਗਈ ਤੁਸੀਂ ਕਿਉਂ ਗਾਲਾਂ ਕੱਢਦੇ ਆ। ਇਹ ਅੰਦਰ ਆਏ ਜੀ, ਅੰਦਰ ਆ ਕੇ ਮੇਰੇ ਜਵਾਈ ਨੂੰ ਕੁੱਟਣ ਲੱਗ ਗਏ ਜੀ। ਔਰ ਉਸਨੂੰ ਵੀ ਖੋ ਰਿਹਾ ਕਿਹਾ ਜੀ, ਦੂਸਰਾ ਬੰਦਾ ਜਿਹੜਾ ਇਹਦਾ ਮੁੰਡਾ ਆਇਆ ਉਹਦਾ ਰਿਸ਼ਤੇਦਾਰ, ਉਹਨੂੰ ਕਹਿੰਦੇ ਬਾਹਰ ਕੱਢੋ ਜੀ, ਉਹ ਅੰਦਰ ਹੈ ਨਹੀਂ। ਜਿਹਨੇ ਡੈਥ ਹੋਈ ਉਹਨਾਂ ਦਾ ਕੀ ਨਾਂ ਸੀਗਾ? ਉਹਨਾਂ ਦਾ ਨਾਮ ਕਮਲਜੀਤ। ਕਿੰਨੀ ਉਮਰ ਉਹਨਾਂ ਦੀ? ਉਹਦੀ 45-50 ਸਾਲ। ਹੁਣ ਕੀ ਚਾਹੁੰਦੇ ਆ ਤੁਸੀਂ? ਅਸੀਂ ਕਹਿੰਦੇ ਸਾਨੂੰ ਇਨਸਾਫ ਹੋਣਾ ਚਾਹੀਦਾ, ਉਹਨਾਂ ਦੇ ਬੰਦੇ ਵੀ ਆਪਣੇ ਅੰਦਰ ਹੋਣੇ ਚਾਹੀਦੇ। ਇਹਨਾਂ ਕੱਲ ਅਸੀਂ ਮੁਕਦਮਾ ਦਰਜ ਕਰਿਆ ਸੀਗਾ, ਮੁਕਦਮਾ ਨੰਬਰ 23 ਅੰਡਰ ਸੈਕਸ਼ਨ 304 147-149 ABC ਥਾਣਾ ਬਰੂੜ। ਇਹਦੇ ਵਿੱਚ ਕਮਲਜੀਤ ਕੌਰ ਨਾਮ ਦੀ ਲੇਡੀ ਨੂੰ ਉਹਦੇ ਗੁਆਂਢੀਆਂ ਨੇ ਕਾਫੀ ਕੁੱਟਮਾਰ ਕਰੀ, ਜਿਸ ਤੋਂ ਬਾਅਦ ਉਹਦੀ ਡੈਥ ਹੋ ਗਈ ਸੀਗੀ। ਉਹਦੇ ਬੇਟੇ ਦੇ ਬਿਆਨਾਂ ਦੇ ਉੱਤੇ ਅਸੀਂ ਮੁਕਦਮਾ ਦਰਜ ਕਰਿਆ ਸੀਗਾ। ਉਹਦਾ ਪੋਸਟਮਾਰਟਮ ਪੋਸਟਮਾਰਟਮ ਕਰਵਾ ਦਿੱਤਾ ਬੋਰਡ ਤੋਂ। ਹਾਂਜੀ ਹਾਂਜੀ, ਰਾਜ ਵਾਸ ਨੇ ਕਰਵਾ ਲਿਆ। ਅਤੇ ਜਿਹੜੇ ਸਾਡੇ ਰੋਸ ਪ੍ਰਦਰਸ਼ਨ ਕਰ ਰਹੇ ਸੀ ਉਹਨਾਂ ਨੂੰ ਉਹਨਾਂ ਦਾ ਕੀ ਕੀਤਾ? ਉਹ ਇਹਨਾਂ ਦੇ ਮਨ ਦੇ ਵਿੱਚ ਨਾ ਕੋਈ ਸ਼ੰਕਾ ਸੀ ਮੁਕਦਮੇ ਸੰਬੰਧੀ, ਉਹ ਇਹਨਾਂ ਦੀ ਦੂਰ ਕਰਤੀ ਅਤੇ ਧਰਨਾ ਖਤਮ ਕਰਵਾ ਦਿੱਤਾ।